ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿੱਚ ਮੀਟਿੰਗ ਹਾਲ 'ਚ ਆਈ ਜੀ ਫਿਆਜ਼ ਫਰੂਕੀ ਦੇ ਦੁਆਰਾ ਅੱਜ ਪ੍ਰੈਸ ਮੀਟਿੰਗ ਕੀਤੀ ਗਈ। ਉੱਥੇ ਹੀ ਆਈ ਜੀ ਸਾਹਿਬ ਨੇ ਪੱਤਰਕਾਰਾਂ ਨੂੰ ਇੰਟਰੋਡਕਸ਼ਨ ਦਿੰਦੇ ਹੋਏ ਕਿਹਾ ਕਿ ਬਠਿੰਡਾ ਦੇ ਵਿੱਚ ਉਹਨਾਂ ਨੇ ਡਿਊਟੀ ਜੁਆਇਨ ਕੀਤੀ ਹੈ ਅਤੇ ਉਹਨਾਂ ਦੇ ਅੰਡਰ ਜੋ ਵੀ ਜ਼ਿਲ੍ਹੇ ਆਉਂਦੇ ਨੇ ਉਹ ਸਾਰੇ ਜ਼ਿਲ੍ਹੇ 'ਚ ਵਿਜ਼ਿਟ ਕਰਨਗੇ ਅਤੇ ਲੋਕਾਂ ਦੀਆਂ ਜੋ ਵੀ ਸਮੱਸਿਆਵਾਂ ਹੋਣਗੀਆਂ ਉਹਨਾਂ ਨਾਲ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਪ੍ਰੈਸ ਔਰ ਪੁਲਿਸ ਦੋਨਾਂ ਨੂੰ ਸਾਥ ਮਿਲ ਕੇ ਕੰਮ ਕਰਨਾ ਚਾਹੀਦਾ ਹੈ ਤਾਂ ਕਿ ਕ੍ਰਾਈਮ ਘੱਟ ਹੋਵੇ ਅਤੇ ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ। ਬਠਿੰਡਾ ਤੋਂ ਹਰਪ੍ਰੀਤ ਸਿੰਘ ਦੀ ਰਿਪੋਰਟ। ਇਹਦੇ ਵਿੱਚ ਮੇਰੇ ਕੋਲ ਮੁਕਤਸਰ ਚੰਗਾ ਬੋਲਰ ਦੇ ਜਿਹਦੇ ਕੋਲ ਜੇ ਕੱਟ ਹੋਣਾ ਐਡਮਿਨਿਸਟ੍ਰੇਟਿਵਲੀ ਦੋਜ਼ ਸਟੇਟਸ ਫਾਰ ਰੀਜਨ। ਦੇਖੋ ਜਿਹੜੀ ਸਮੱਸਿਆਵਾਂ ਹੈਗੀਆਂ, ਅੱਜ ਮੈਂ ਜੁਆਇਨ ਕੀਤਾ ਐਜ਼ ਆਈ ਜੀ ਬਠਿੰਡਾ ਰੇਂਜ ਅਤੇ ਅੱਜ ਇੰਟਰੋਡਕਟਰੀ ਮੀਟਿੰਗ ਤੁਹਾਡੇ ਨਾਲ ਹੋਈ ਹੈ। ਇਹਦੇ ਵਿੱਚ ਮੇਰੀ ਇੱਕ ਪ੍ਰੀਲੀਮਿਨਰੀ ਮੀਟਿੰਗ ਆਪਣੇ ਆਫਿਸਰਸ ਨਾਲ ਹੋ ਚੁੱਕੀ, ਐਸ ਐਸ ਪੀਜ਼ ਨਾਲ, ਅਤੇ ਆਉਣ ਵਾਲੇ ਦਿਨਾਂ 'ਚ ਮੈਂ ਡਿਸਟ੍ਰਿਕਟਸ ਵਿਜ਼ਿਟ ਕਰਾਂਗਾ ਅਤੇ ਜਿਹੜੇ ਆਫਿਸਰਸ ਉੱਥੇ ਮੌਜੂਦ ਨੇ ਉਹਨਾਂ ਨਾਲ ਵੀ ਮੈਂ ਇੰਟਰੈਕਸ਼ਨ ਕਰੂੰਗਾ ਟਿਲ ਐਸ ਐਚ ਓ ਲੈਵਲ। ਅਤੇ ਉੱਥੇ ਵੀ ਜਿੰਨੀ ਵੀ ਸਮੱਸਿਆਵਾਂ ਹੈਗੀਆਂ ਜਿਹੜੇ ਲੋਕ ਕੰਪਲੇਂਟ ਲੈ ਕੇ ਆ ਰਹੇ ਹੋਣਗੇ, ਪਬਲਿਕ ਕੰਪਲੇਂਟ ਰਿਡਰਸਲ ਸਿਸਟਮ ਜਿਹੜਾ ਉਹ ਮੇਰੀ ਪ੍ਰਾਇਓਰਿਟੀ 'ਚ ਹੈਗਾ। ਇਹਤੋਂ ਇਲਾਵਾ ਜਿਹੜੀ ਸਮੱਸਿਆਵਾਂ ਹੈਗੀਆਂ, ਕਦੇ ਜੁਰਮ ਹੋਇਆ ਹੈਗਾ ਉੱਥੇ ਜਿਹੜੇ ਮੁਜਰਿਮ ਨੇ ਉਹਨਾਂ ਨੂੰ ਸਜ਼ਾ ਮਿਲੇ ਅਤੇ ਜਿਹੜੇ ਮਾਸੂਮ ਲੋਕ ਜਿਹਨਾਂ ਦੇ ਨਾਲ ਵਧੀਕੀ ਹੋਈ ਹੈ ਉਹਨੂੰ ਇਨਸਾਫ ਮਿਲੇ, ਇਹ ਪ੍ਰਾਇਓਰਿਟੀ ਰਹੂਗੀ। ਨਾਲੇ ਉਸ ਤੋਂ ਇਲਾਵਾ ਜਿਹੜੀ ਹੋਰ ਸਮੱਸਿਆਵਾਂ ਹੈਗੀਆਂ ਜਿੱਦਾਂ ਡਰੱਗਸ ਦੀ ਸਮੱਸਿਆ ਹੈਗੀ ਜਾਂ ਕੋਈ ਗੈਂਗਸਟਰ ਦੀ ਪ੍ਰੋਬਲਮ ਕੁਛ ਹੋਰ ਹੈਗੀ, ਇਹਨੂੰ ਆਪਾਂ ਬਹੁਤ ਹੈਵੀ ਹੈਂਡ ਨਾਲ ਡੀਲ ਕਰਾਂਗੇ। ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਵਾਲੀ ਗੱਲ ਨਹੀਂ ਹੈ। ਖਾਸ ਕੋਈ ਯੋਜਨਾ ਬਣਾਈਆਂ ਗਈਆਂ ਨੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਮੀਟਿੰਗ ਹੋਈ ਹੈ ਜੀ, ਕੋਈ ਖਾਸ? ਨਹੀਂ ਦੇਖੋ, ਇੱਕ ਵੀ ਇਹ ਪ੍ਰੀਲੀਮਿਨਰੀ ਮੀਟਿੰਗ ਸੀਗੀ, ਪਰ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਮੈਂ ਆਪਣੇ ਐਸ ਐਸ ਪੀਜ਼ ਨਾਲ ਇੱਕ ਵਾਰੀ ਵਿਜ਼ਿਟ ਕਰਾਂਗਾ, ਉਹਨਾਂ ਦੇ ਡਿਸਟ੍ਰਿਕਟ ਵਿਜ਼ਿਟ ਕਰਾਂਗਾ ਅਤੇ ਉੱਥੇ ਜਿਹੜੀ ਸਮੱਸਿਆਵਾਂ ਹੈਗੀਆਂ ਲੋਕਲ ਲੈਵਲ ਦੀ, ਹੋ ਸਕਦਾ ਕਿ ਬਹੁਤ ਸਾਰੇ ਥਾਣੇ ਜਾਂ ਕੁਛ ਹੋਰ ਥਾਵਾਂ ਹੋਣ ਇੱਥੇ ਜਿੱਥੇ ਸਮੱਸਿਆ ਦੂਜੀ ਵੀ ਹੋ ਸਕਦੀ ਹੈਗੀ, ਇਸ ਕਰਕੇ ਉਹਨਾਂ ਨਾਲ ਡਿਸਕਸ ਕਰਨ ਤੋਂ ਬਾਅਦ ਇੱਕ ਜਨਰਲ ਗੱਲ ਜਿਹੜੀ ਹੈਗੀ ਉਹ ਹੈਗੀ ਕਿ ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈਗੀ, ਉਹਨਾਂ ਨਾਲ ਇਨਸਾਫ ਹੋਣਾ ਚਾਹੀਦਾ, ਇਸ ਗੱਲ ਲਈ ਆਪਾਂ ਪ੍ਰਯਾਸ ਕਰਾਂਗੇ। ਸਰ, ਜਿਸ ਤਰ੍ਹਾਂ ਤੁਸੀਂ ਅੱਜ ਜੁਆਇਨ ਕੀਤਾ, ਜਿਹੜੇ ਪਹਿਲਾਂ ਦੇ ਐਸ ਐਸ ਪੀ ਜਾਂ ਐਸ ਐਚ ਓ ਜਿਸ ਵੀ ਕੰਮ ਕਰ ਰਹੇ ਨੇ, ਤੁਸੀਂ ਉਹਨਾਂ ਦੀ ਡਿਊਟੀ ਦੇਖੋਗੇ, ਜਿਹਨਾਂ ਕੰਮ ਸਹੀ ਹੋ ਰਿਹਾ ਨਹੀਂ ਹੋ ਰਿਹਾ, ਉਹਨਾਂ ਨੂੰ ਪਰਲੀ ਵੀ ਕੀਤੀ ਜਾਵੇ, ਪ੍ਰਾਸ ਹੋਏ ਨੇ? ਬਿਲਕੁਲ, ਇਹ ਆਪਾਂ ਅਸੈਸਮੈਂਟ ਕਰਾਂਗੇ ਜਿਹੜੇ ਕੰਮ ਹੋ ਰਹੇ ਨੇ ਉਹਦੇ ਵਿੱਚ, ਜੋ ਅਗਰ ਕੋਈ ਕਮੀ ਬੇਸ਼ੀ ਪਾਈ ਜਾਊਗੀ ਤਾਂ ਆਪਾਂ ਉਹਨੂੰ ਇੰਪਰੂਵ ਵੀ ਕਰਾਂਗੇ, ਨਾਲੇ ਹੋਰ ਜੋ ਕੁਛ ਵੀ ਇਸ ਸਿਸਟਮ ਨੂੰ ਬਿਹਤਰ ਬਣਾਉਣ ਲਈ ਜ਼ਰੂਰੀ ਹੋਗਾ ਉਹਦੇ 'ਤੇ ਵੀ ਅਮਲ ਕੀਤਾ ਜਾਊਗਾ। ਇਹ ਤਰ੍ਹਾਂ ਦੀ ਪੈਟਰੋਲ ਅਤੇ ਡੀਜ਼ਲ ਦੀ ਚੋਰੀ ਬਹੁਤ ਜ਼ਿਆਦਾ ਹੁੰਦੀ ਹੈ, ਡੀਪੂ ਜੋ ਟਰੱਕਾਂ ਦੇ ਨੇ ਉਹਦੇ ਵਿੱਚੋਂ 20-30 ਲੀਟਰ ਤੇਲ ਕੱਢਦੇ, ਨਹੁਰੇ ਬੜੇ ਹੋਣੇ, ਬੜੇ ਸ਼ਰੇਆਮ, ਔਰ ਪੁਲਿਸ ਦੇ ਮੁਲਾਜ਼ਮ ਵੀ 50% ਤੋਂ ਤੇਲ ਪਵਾਉਂਦੇ ਨੇ। ਨਹੀਂ ਦੇਖੋ, ਇਹ ਸਮੱਸਿਆਵਾਂ ਜਿਹੜੀਆਂ ਹੈਗੀਆਂ, ਆਈ ਵਿਲ ਡਿਸਕਸ ਇਟ ਵਿਦ ਦ ਐਸ ਐਸ ਪੀ ਐਂਡ ਦ ਆਫੀਸਰਸ, ਜੇ ਅਗਰ ਕੋਈ ਇੱਦਾਂ ਦੀ ਕੋਈ ਸਮੱਸਿਆ ਹੈਗੀ, ਐਂਡ ਆਪਾਂ ਇਹਦੇ 'ਚ ਡੈਫੀਨੇਟਲੀ ਵਿਲ ਟੇਕ ਐਕਸ਼ਨ।